सर्व कार्येषु सर्वदा गणपति जी को ध्याइए, कार्य सफल हो जाए, सबको सुख संपत्ति दे जो गणपति द्वार पे आए। जानी कुमार, और रास्ता कोई परेशानी तो नहीं हुई? नहीं सर। क्या बात है। और आज तो वॉइस ऑफ डुगर सीजन 2 दे मेगा ऑडिशन में आई चुके दे हो, कैसा लग रहा है? सर बड़ा गा शायर लग रहा आइए। और केड़ी जगह तो आए तुस? सर मैं कठुए। कठुए। संगीत दा ये शौक है या कोई पैशन है? सर पैशन है ते कने शौक भी है। मतलब प्रोफेशनली इसी संगीत की लिए जाना चाहते या ये एक हॉबी है सिर्फ? सर प्रोफेशनली लिए जाना चाहना। सिखदे भी आओ? हां जी। रियाज कितना करते हो? सर सवेरे भी करना ते शामी भी करना होना। कितना चिर? सर शामी 2 घंटे करना होना ते सवेरे अद्धा या 1 घंटा। उम्र कितनी है? सर मैं 14 साल दा। क्या बात। अगर 14 साल च तुस 2-2 घंटे रियाज सवेरे शामी करा करदे हो, थोड़ा ब्राइट फ्यूचर है। और हुन थोड़ा गीत सुनने आ, के गाने की जा करदे हो तुस? पल पर बे जाना। पल पर बे हो जाना, शुरू करो। ਸਰਾਵ ਨੂੰ 2 ਘੰਟੇ ਰਿਆਜ਼ ਕਰਨੇ ਆ, ਪਰ ਉਹ ਥੋੜ੍ਹੀ
ਪੇਸ਼ਕਸ਼ ਵਿੱਚ ਉਹ ਚੀਜ਼ ਝਲਕੀ ਹੈ ਨਾ। ਔਰ ਅਜੇ ਤੱਕ ਜਿੰਨੇ ਵੀ ਕੰਟੈਸਟੈਂਟਸ ਆਏ ਰਿਦਮ ਕੀ ਸਾਰਾ ਬੈਸਟ ਤੁਹਾਡਾ ਲੱਗਾ, ਤੁਸੀਂ ਗਾਣਾ ਵੀ ਐਸਾ ਚੁਣੇ ਦਾ ਜਿਹਦੇ ਵਿੱਚ ਸੁਨੇਹ ਸਰ ਪੂਰੇ ਚਾਂਸ ਹੁੰਦੇ ਆ ਤੁਸੀਂ ਬਾਹਰ ਜਾਂਦੇ ਨੇ, ਪਰ ਤੁਸੀਂ ਬਿਲਕੁਲ ਆਪਣੀ ਜਗ੍ਹਾ ਉੱਪਰ ਪੂਰਾ ਫੀਲਡ ਉੱਪਰ ਤੁਸੀਂ ਰਹੇ ਉਹਦੇ ਉੱਪਰ, ਤੋ ਤੁਹਾਡਾ ਭਵਿਸ਼ਣ ਕੀ ਉਜਵਲ ਲੱਗਾ ਦਾ ਹੈ। ਬਹੁਤ ਬਹੁਤ ਸ਼ੁਭਕਾਮਨਾ। ਹੈਲੋ ਜੋਨੀ, ਯਾਰ ਆਪਨੇ ਮੁਝੇ ਇੱਕਦਮ ਖੁਸ਼ ਕਰ ਦਿਆ, ਮਤਲਬ ਮੇਰੀ ਰੂਹ ਮੇ ਗੁਜ਼ਰੀ ਥੀ ਆਪਕੀ ਗਾਇਕੀ ਕੀ। ਮੈਂ ਇਹ ਆਖਾਂ ਕਿ ਬਸ ਸੁਣਦਾ ਰਹੋ, ਲੇਕਿਨ ਟਾਈਮ ਤੇ ਲਿਮਿਟ ਹੁੰਦੀ ਹੈ, ਜ਼ਿਆਦਾ ਨਹੀਂ ਸੁਣ ਸਕਦੇ ਅਸੀਂ ਟਾਈਮ ਤੇ, ਅਗਰ ਹੀ ਜਾ ਸਕਦੇ ਹਾਂ। ਮੈਂ ਇਸ ਤਰ੍ਹ��ਂ ਕਹਾਂਗਾ ਕਿ ਵਾਇਸ ਆਫ ਡਬੋਰ ਸੀਜ਼ਨ 2 ਇਸ ਦਾ ਫਾਈਨਲ ਤੁਹਾਨੂੰ ਆਵੇ ਜਾਂ ਨਾ ਆਵੇ, ਲੇਕਿਨ ਇੱਕ ਬਾਤ ਹੈ ਕਿ ਤੁਸੀਂ ਬਹੁਤ ਵੱਡੇ ਸਿੰਗਰ ਬਣੋਗੇ, ਬਹੁਤ ਵੱਡੇ ਸਿੰਗਰ ਬਣੋਗੇ। ਜਿਸ ਹਿਸਾਬ ਨਾਲ ਤੁਸੀਂ ਸ਼ੁਰੂਆਤ ਹੈ ਇੰਨੀ ਛੋਟੀ ਉਮਰ ਵਿੱਚ, ਬਹੁਤ ਮਜ਼ਾ ਆਇਆ ਬਹੁਤ, ਲੇਕਿਨ ਤੁਸੀਂ ਉਹ ਕਿਸੇ ਦੇ ਕੁਸਚਨ ਦੇ ਬਾਰੇ ਵੀ ਨਹੀਂ ਦੱਸਿਆ। ਅਗਰ ਡੋਗਰੀ ਗਾਣਾ ਗਾ ਰਹੇ ਤਾਂ ਤੁਹਾਡਾ ਕੁਸਚਨ ਕਿੱਥੇ ਹੈ, ਕੁਸਚਨ ਵਾਲੇ ਜਿਹੜੇ 5 ਨੰਬਰ ਵੀ ਉਹ ਕੱਟ ਗਏ, ਕੁਸਚਨ ਹੋਣਾ ਜ਼ਰੂਰੀ ਹੈ। ਜਿਸ ਜ਼ਬਾਨ 'ਤੇ ਗਾ ਰਹੇ ਹੋ ਉਸ ਜ਼ਬਾਨ ਦੀ ਪਹਿਚਾਣ ਸਾਡਾ ਕੁਸਚਨ ਹੋਣਾ ਚਾਹੀਦਾ। ਪਰ ਤੁਹਾਡੀ ਗਾਇਕੀ ਜਿਹੜੀ ਹੈ ਕੋਈ ਸ਼ੱਕ ਨਹੀਂ, ਅਜੇ ਸ਼ੁਰੂਆਤ ਹੈ, ਅੱਗੇ ਜਾ ਕੇ ਬਹੁਤ ਬੜੇ ਬਣੋਗੇ। ਸਾਡੀਆਂ ਦੁਆਵਾਂ ਤੁਹਾਡੇ ਨਾਲ, ਬਹੁਤ ਸ਼ੁਕਰੀਆ। ਜਿੱਤਣਾ ਉਹ ਗਲਾਂ ਦੀ ਮੈਂ ਜਿੱਤਣਾ ਸਭ